ਆ ਬੰਦਾ ਬਾਈ ਲੌਂਗੋਵਾਲ ਚ ਫੜਿਆ, ਠੀਕ ਹੈ, ਕੈਪਸੂਲ ਵੇਚਦਾ ਸੀਗਾ, ਦੇਖੀ ਬਾਈ ਕੋਈ ਨਾ ਗੁਣਾ ਨੀ ਓਏ, ਤੇ ਕੈਪਸੂਲ ਵੇਚਦਾ ਸੀਗਾ, ਠੀਕ ਹੈ, ਕਿੰਨੇ ਦਾ ਵੇਚਦਾ ਸੀ ਦੱਸੀ ਯਾਰ। ਠੀਕ ਹੈ, ਫਿਰ ਤੁਸੀਂ ਦੂਜਿਆਂ ਨੂੰ ਕਹਿ ਦਿੰਦੇ ਹੋ, ਹੁਣ ਸਾਡੇ ਵਰਗੇ ਨੂੰ ਡੱਬਾ ਮੰਗਾਇਆ ਸੀ ਲੈ ਤੋਂ, ਕਹਿੰਦਾ ਲੈ ਅੱਗੇ ਤੋਂ ਨੀ ਵੇਚਦਾ, ਅੱਗੇ ਤੋਂ ਨੀ ਵੇਚੇਗਾ ਤੂੰ ਵੇਚਦਾ, ਹੁਣ ਤੂੰ ਹਟਦਾ ਹੁਟਦਾ ਨੀ ਹੈਗਾ, ਮੇਰੀ ਗੱਲ ਸੁਣੋ, ਨਾ ਇਹਨਾਂ ਨੂੰ ਕੋਈ ਪੁਲਿਸ ਪੁਲਿਸ ਤੇਰੇ ਕੋਲ ਆਈਏ ਕਦੇ, ਪੁਲਿਸ ਆਈਏ ਤੈਨੂੰ ਫੜਿਆ ਨੀ ਕਦੇ, ਫਿਰ ਸੱਚ ਦੱਸੀ, ਆ ਦੇਖ ਲੋ ਬਾਈ ਪਰਸੋਂ ਪੁਲਿਸ ਨੇ ਫੜਿਆ ਸੀਗਾ, ਠੀਕ ਆ, ਕਹਿੰਦਾ ਐ ਕਹਿ ਕੇ ਛੱਡਤਾ ਵੀ ਤੂੰ ਮੁੜ ਕੇ ਵੇਚਦਾ ਨੀ, ਦੁਬਾਰੇ ਫੇਰ ਵੇਚਣ ਲੱਗ ਗਿਆ, ਯਾਰ ਕੀ ਫਾਇਦਾ ਫਿਰ ਇਹਨਾਂ ਗੱਲਾਂ ਦਾ, ਪਹਿਲੀ ਗੱਲ ਤਾਂ ਇਹਦੇ ਕੋਈ ਪਰਚੇ ਨੀ ਬਣਦਾ, ਲੰਡੂ ਜਿਹਾ ਪਰਚਾ ਬਣਦਾ, ਠੀਕ ਹੈ, ਇਹ ਜਮਾਨਤ ਕਰਾ ਕਹਿੰਦੇ, ਇਹਦਾ ਉਹ ਵੀ ਨੀ ਪਰਚਾ ਪਾਇਆ ਇਹਨਾਂ ਦੇ, ਕਿੰਨੇ ਕੈਪਸੂਲ ਫੜੇ, ਤਲੀ ਗੱਲ ਆ ਬਾਈ, ਹੋਰ ਵੀ ਲੈ ਕੇ ਚਾਰ ਕੁ ਪੱਤੇ ਦੀ, ਇਹਨਾਂ ਕੋਲ ਹੋਰ ਵੀ ਚਾਰ ਪੱਤੇ ਫੜੇ, ਇਹ ਆਈ ਡੱਬਾ ਦੀ ਡੱਬ, ਮੇਰੀ ਗੱਲ ਸੁਣ, ਲੈ ਕੱਟ ਕੇ ਹੋਰ, ਤੇ ਹੋਰ ਕਿੱਥੇ ਵੇਚਦੇ ਇੱਥੇ ਬੰਦੇ, ਕਿੰਨੇ ਕ ਵੇਚਦੇ, ਬੰਦੇ ਬਣਾ ਕੇ, ਮੇਰੀ ਗੱਲ ਸੁਣ ਸੀਰੇ, ਕਿੰਨੇ ਕ ਵੇਚਦੇ ਆ, ਉਧਰ ਪੁੱਛ ਕੇ ਬਣਨੇ ਪੈਣਗੇ, ਜੇ ਰੌਲਾ ਪਾ ਤਾਂ ਫਿਰ ਤਾਂ ਉਹ ਭੱਜ ਜਾਣਗੇ, ਫਿਰ ਕੋਈ ਫਾਇਦਾ ਨਹੀਂ, ਕਿੰਨੇ ਵੇਚਦੇ ਰੋਜ਼ ਇੱਥੇ, ਉਹਦਾ ਬੰਦੇ ਜੀ ਹੈਗੇ ਨੇ ਕਿ 6-7 ਮਿੰਟਾਂ ਦਾ, ਕਿਤੋਂ ਬੰਦੇ ਪੁੱਛੋ, ਲੱਗੀ ਜਾਂਦੇ ਨੇ ਕਿ ਬੰਦੇ ਬਣਾ, ਨਾ ਤੂੰ ਕਿਉਂ ਵੇਚਦਾ, ਤੇਰੀ ਏਡੀ ਕੀ ਮਜਬੂਰੀ ਹੈ, ਮਜਬੂਰੀ ਤਾਂ ਜੀ ਮੇਰੇ ਇਹੀ ਸੀਗੀ, ਮੈਂ ਘਰ ਪਾ ਕੇ ਹਟੇ ਦੀਆਂ, ਮੇਰੇ ਤੇ ਕਰਜ਼ਾ ਬੜਾ ਗਈ, ਹੋਰ ਕਰਜ਼ਾ ਯਾਰ ਕੈਪਸੂਲ ਵੇਚ ਕੇ ਲਊਗਾ ਯਾਰ, ਉਹ ਫਿਰ ਹੁਣ ਉਹ ਵੇਚਣ ਲੱਗ ਗਏ ਜੀ, ਮੈਂ ਤਾਂ ਉਹਨਾਂ ਦਾ ਮਰ ਲੱਗ ਗਿਆ, ਮੈਨੂੰ ਲੱਗਦਾ ਕੋਈ ਗੱਲ ਬਾਈ, ਲੱਖ ਦੀ ਲਾਹਨਤ ਆ ਯਾਰ, ਦੇਖੋ ਹਨਾ ਪੰਜਾਬ ਦੀ ਬਰਬਾਦੀ ਨੂੰ, ਆ ਦੇਖੋ ਆ ਕੈਪਸੂਲ ਸਾਡੀ ਜਵਾਨੀ ਨੂੰ ਬਰਬਾਦ ਕਰ ਦੇਣਗੇ ਬਾਈ, ਮੈਂ ਵੀ ਸਾਡੀ ਜਵਾਨੀ ਨੂੰ ਬਰਬਾਦ ਕਰ ਦੇਣਗੇ, ਇਹ ਪਾਈਆਂ ਤੂੰ ਸਾਡਾ ਸਾਡਾ ਕਹਦਾ ਪਈ, ਹੁਣ ਤੂੰ ਦੁਸ਼ਮਣ ਆ ਯਾਰ, ਦੋ ਬੱਚੇ ਮਰ ਗਏ ਸਾਡੇ ਇੱਥੇ, ਇੱਕ ਦੇ ਤਾਂ ਗੁੱਡੀ ਆ ਸਾਲਕ ਦੀ, ਤੇ ਇੱਕ ਦਾ ਪਤਾ ਨੀ 6 ਮਹੀਨੇ ਦਾ ਮੁੰਡਾ ਆ, ਉਹ ਕਾਲੇ ਟੋਏ ਕੰਨਿਓ, ਠੀਕ ਆ, ਉਹ ਮਰ ਗਿਆ, ਚਿੱਟੇ ਦਾ ਟੀਕਾ ਲਾਇਆ ਸੀ ਉਹਨੇ, ਚਿੱਟੇ ਦਾ ਟੀਕਾ ਲਾਇਆ ਸੀ, ਨਾ ਜਨਾਲ ਪੂਰਾ ਹੋ ਗਿਆ, ਪਰਸ ਸਾਡੇ ਵੇਲੇ ਚ ਮੁੰਡਾ ਗੁਸਲਖਾਨੇ ਚ, ਇਹ ਨੀ ਚਿੱਟਾ ਚੁੱਟਾ ਨੀ, ਆਪਣੀ ਵੀ ਐਡਾ ਬੇੜਾ ਕਰਕਾ ਯਾਰ ਸਰਕਾਰ ਦਾ, ਯਾਰ ਚੁੱਟਾ ਤੈਨੂੰ ਮੈਂ ਚਿੱਟੇ ਵਾਲੇ ਬੰਦੇ, ਸਾਨੂੰ ਇੱਕ ਵਾਰੀ ਨੰਬਰ ਦੇ ਕੇ ਜਾਵੋ ਤੁਸੀਂ, ਭਾਣੇ ਮੈਂ ਮੇਰੇ ਪੁੱਤ, ਉਹ ਸੀ ਗੱਡੀ ਦੇ ਮਾਗ ਨੰਬਰ, ਹਾਂ ਮੇਰੇ ਪੁੱਤ ਜਿੱਥੇ ਮਰਜ਼ੀ ਲੋ ਕੇ ਜਾਵੋ, ਹਾਰੇ ਮੈਂ ਤਾਂ ਉਹ ਸੀ ਗੱਡੀ ਦੇ ਮਾਗ ਨੰਬਰ, ਇਹਨੂੰ ਲੋੜ ਆ ਜਦੋਂ ਮਾਗ, ਦੇਖੋ ਭਰਾਵੋ ਇੱਥੇ ਲਾਣ ਦੀ ਗੱਲ ਆ ਯਾਰ ਸਰਕਾਰ ਲਈ, ਹੈਲੋ ਇਹ ਗੱਡੀ ਆ ਲਾਣ ਦੀ ਗੱਲ ਆ, ਮਾਮਾ ਚੀਕਦੀਆਂ ਨੇ ਯਾਰ, ਇਹਨਾਂ ਦੀ ਪੁਕਾਰ ਕੌਣ ਸੁਣੂਗਾ, ਕੌਣ ਕਹਿਣੀ ਆ, ਜਿਹੜੇ ਹੁਣ ਆਏ ਨੇ ਕਹੇ ਮੈਂ ਤਾਂ ਘਰੇ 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 ਨੂੰ ਚੁਕਾ, ਮੈਂ ਤੈਨੂੰ ਕਹਿ ਰਿਹਾ ਕਿ ਸਾਡੇ ਮਾਲ ਤਾਰ ਲੈ ਵੀ ਮਿੱਤਰੋ, ਇਹਨੂੰ ਘਰੇ ਲੈ ਕੇ ਜਾ ਰਹੇ ਹਾਂ, ਠੀਕ ਹੈ, ਇਹ ਕਹਿੰਦਾ ਮੇਰੇ ਘਰੇ ਮੰਨ ਦੋ ਡੱਬੇ ਪਏ ਨੇ, ਜੇ ਕਹਿੰਦਾ ਤੁਸੀਂ ਮੈਨੂੰ ਪੁਲਿਸ ਨੂੰ ਨਾ ਫੜਾਓਗੇ ਨਾ, ਠੀਕ ਹੈ, ਕਿਹੜਾ ਕਰ ਕਿਹੜਾ ਕਰ, ਨਾ ਮਿੱਤਰੋ ਦੇ ਘਰੇ ਵੜ ਗਏ, ਠੀਕ ਹੈ ਬਾਈ ਦੇ, ਉਹ ਗੱਡੀ ਕੋਲੇ ਗੱਡੀ ਕੋਲੇ, ਜਵਾਕਾਂ ਦੀ ਜ਼ਿੰਦਗੀ ਥੋੜੀ ਬਰਬਾਦ ਕਰਨੀ ਆ, ਆਪਣੇ
ਨਾ ਨਾ ਭੈਣੇ ਦੇਖ ਇਹਨੂੰ ਛੱਡ ਦਾਂਗੇ ਨਿੱਕੀਆਂ ਨਿੱਕੀਆਂ ਕੁੜੀਆਂ ਨੇ ਦੇਖ ਹਨਾ ਆਪਣੇ ਵੀ ਜਵਾਕ ਹੈ ਮੇਰੇ ਵੀ ਜਵਾਕ ਆ ਪਰ ਦੇਖ ਯਾਰ ਚੰਗਾ ਘਰ ਬਾਰ ਆ ਯਾਰ ਇਹਦਾ ਹੈ ਕਿਉਂ ਤੁਸੀਂ ਜਵਾਕਾਂ ਦੀ ਜ਼ਿੰਦਗੀ ਬਰਬਾਦ ਕਰੀ ਆ ਚਲੋ ਯਾਰ ਤੂੰ ਚਲੋ ਆਪਾਂ ਜੀ ਪੁਲਿਸ ਤੋਂ ਮੈਂ ਖੜਾ ਨੀ ਛਡਾਉਣਾ ਜਿਹਨੇ ਬੰਦਿਆਂ ਵਾਂਗੂ ਪੱਤੇ ਕੱਢਦੇ ਫਿਰ ਇਹਨੂੰ ਕੁਛ ਕਹਿੰਦਾ ਕਹਿ ਕੇ ਲੈ ਮੈਂ ਇਹਨੂੰ ਆਹ ਦੇਖੋ ਯਾਰ ਓਏ ਆਹ ਦੇਖੋ ਤੇਰੀ ਕਰੀ ਬਾਈ ਮਾੜਾ ਬਾਬਾ ਆਹ ਬੇੜਾ ਗਰਕ ਹੋ ਗਿਆ ਲੈ ਪੰਜਾਬ ਦਾ ਦੇਖੋ ਜਵਾਕਾਂ ਦੀ ਸਾਡੀ ਜ਼ਿੰਦਗੀ ਆਹ ਲੰਡੂ ਬੰਦੇ ਭੈਣ ਚੋਂ ਖਰਾਬ ਕਰੀ ਜਾਂਦੇ ਆ ਪੰਜਾਬ ਨੂੰ ਪਰਸੋਂ ਪੁਲਿਸ ਫੜ ਕੇ ਲੈ ਕੇ ਗਈ ਸੀ ਕਿਉਂ ਨੀ ਕੀਤਾ ਯਾਰ ਕੁਛ ਤੁਸੀਂ ਸਾਡੇ ਵਰਗੇ ਨੂੰ ਭਾਲਦੇ ਹੋ ਓਏ ਇਹਨਾਂ ਨੂੰ ਕਿਉਂ ਨੀ ਭਾਲਦੇ ਜਿਹੜੇ ਵੇਚਦੇ ਆ ਆਹ ਗਰੀਬ ਨੇ ਯਾਰ ਠੀਕ ਹੈ ਆਹ ਫੋਨ ਚੱਕ ਯਾਰ ਕੀ ਕਹਿੰਦਾ ਹੁਣ ਪੰਜ ਪੱਤੇ ਦੇ ਕਹਿੰਦਾ ਪੰਜ ਪੱਤੇ ਦੇ ਦੇ ਉਹਨੂੰ ਬਣਾਏ ਨੂੰ ਬੰਦ ਲਿਆ ਇਹਨੇ ਲਾਇਆ ਸਾਰਾ ਕੁਛ ਬਣਿਆ ਪੰਜ ਛੇ ਸੱਤ ਅੱਠ ਨੌ ਤਿੰਨ ਚਾਰ ਛੇ ਸੱਤ ਅੱਠ ਆ ਕਿੰਨੇ ਅੱਠ ਆ ਗਏ ਸੋਲਾਂ ਵੀਹ ਅਤੇ ਸੋਲਾਂ ਕਿੰਨੇ ਹੋਏ ਛੱਤੀ ਛੱਤੀ ਨੇ ਛੱਤੀ ਪਲੱਸ ਕੰਡਾ ਮੂਵੀ ਵਾਲਿਆਂ ਦਾ ਜਮਾ ਬੰਦ ਕਰ ਦਿੰਦੇ ਜਨਾਬ ਕੋਈ ਗੱਲ ਨੀ ਕੋਈ ਗੱਲ ਨੀ ਆ ਕੰਡਾ ਵੀ ਕੱਢ ਦੇ ਕੰਡਾ ਵਿੱਚ ਪਾ ਦੇ ਆ ਕੰਡਾ ਅੱਡ ਫੜਾ ਦੋ ਜੀ ਅੱਡ ਫੜਾ ਦੋ